ਭੜਕਣਾ ਪ੍ਰੋ ਹੁਸ਼ਿਆਰਪੁਰ ਲਈ ਸਾਡਾ ਪਹੁੰਚੇ ਡਾਕਟਰ ਮਨਜ਼ੂਰ ਨੇ ਹਸਪਤਾਲ ਵਿੱਚ ਚੈੱਕ ਕਰਾਉਣਾ ਸੀ ਵਾਇਫ ਠੀਕ ਮੈਂ ਪੈਰਾਂ ਨੂੰ ਬੜਾ ਮਸਲਾ ਦਰਦ ਕਰਨਾ ਸੀ ਅਤੇ ਇਸ ਮਾਰੇ ਅਸੀਂ ਚਲੋ ਚੈੱਕ ਕਰਾਈ ਕਿ ਨਾ ਕੋਈ ਇਨਫੈਕਸ਼ਨ ਹੋਇਆ ਜਾਂ ਕੋਈ ਮਸਲਾ ਹੋਇਆ ਅਸਾਂ ਇਸ ਮਾਰੇ ਜਿਹੜਾ ਫਿਰ ਆਈ ਗਏ ਡਾਕਟਰ ਮਨਜ਼ੂਰ ਹੋ ਰਹੇ ਹਸਪਤਾਲ ਵਿੱਚ ਪਤਾ ਕਰ ਰਿਹਾ ਅਤੇ ਫਰਕ ਪਿਆ ਕੁਝ ਜਾਂ ਜੇ ਹੁਣ ਡਾਕਟਰ ਕੋਲ ਜਾ ਸਕਦਾ ਤਾਂ ਫਿਰ ਪਤਾ ਲੱਗ ਸੀ ਜਾਂ ਹੁਣ ਕਿਆ ਮਸਲਾ ਹੈ ਅਤੇ ਹੁਣ ਡਾਕਟਰ ਕੋਲ ਤੁਸੀਂ ਖਾਸ ਪੁੱਛਣਾ ਜੇ ਇਹ ਹੁਣ ਤਫਸੀਲ ਨਾਲ ਪੁੱਛਣਾ ਲੱਤ ਇਹ ਤਾਂ ਕਹਿੰਦੇ ਥੋੜ੍ਹੀ ਸੁੱਕਣੀ ਜਾਣੀ ਅਤੇ ਮੇਰੀ ਦਰਦ ਵੀ ਬੂਹ ਹੈ ਇਹ ਕੀ ਆਇਆ ਅਸਾਂ ਹੁਣ ਰੋਜ਼ ਰੋਜ਼ ਇਤਨਾ ਸਫ਼ਰ ਕਰੀਏ ਜਾਂ ਮੈਂ ਲਗਾਤਾਰ ਗੋਲੀਆਂ ਵੀ ਖਾਣੀਆਂ ਹੁਣ ਗੋਲੀ ਵੀ ਅਸਰ ਦਿਖਾਉਣੀ ਹੈ ਨਾ ਗੋਲੀ ਅਸਰ ਕਰਨੀ ਹੈ ਗੋਲੀ ਵੀ ਕਰਨੀ ਚਲੋ ਮਾੜੇ ਭੈਣਾਂ ਭਰਾਓ ਤੁਸੀਂ ਮਾੜੇ ਵਾਸਤੇ ਦੁਆ ਕਰਨੀ ਤਾਂ ਤੁਸਾਂ ਕਿ ਮੈਂ ਵੀਡੀਓ ਤਾਂ ਭਾਵੇਂ ਮੈਂ ਬੁਖਾਰ ਹੋਵੇ ਮੰਨ ਦੀ ਹੋਵਾਂ ਜੋ ਮਰਜ਼ੀ ਹੋਵੇ ਅਤੇ ਮੈਂ ਭੈਣਾਂ ਭਰਾਵਾਂ ਨਾਲ ਵੀਡੀਓ ਤਾਂ ਹਰ ਮੌਸਮ ਨਾਲ ਮੈਂ ਸ਼ੇਅਰ ਕਰਨੀ ਰਹਿਣੀ ਆ ਪਰ ਮਾੜਾ ਆਪਣਾ ਜਿਹੜਾ ਨਾ ਬੁਰਾ ਹਾਲ ਹੈ ਅਤੇ ਮੈਂ ਆਪਣੇ ਭੈਣਾਂ ਭਰਾਵਾਂ ਨੂੰ ਖੁਸ਼ ਕਰਨ ਵਾਸਤੇ ਨਵੀਂ ਤਾਜ਼ੀ ਬਹਾਰ ਦੱਸਣ ਵਾਸਤੇ ਫਸਲਾਂ ਵੀ ਹੈ ਬਾਰਿਸ਼ਾਂ ਸ਼ੁਰੂ ਨੇ ਅੱਲਾ ਜਾਣੇ ਹੁਣ ਬਾਰਿਸ਼ ਨਹੀਂ ਵਜ੍ਹਾ ਤੋਂ ਹੈ ਜਾਂ ਸਰਦੀ ਨਹੀਂ ਵਜ੍ਹਾ ਤੋਂ ਇਹ ਡਾਕਟਰ ਕੋਲ ਜੁੜੀ ਕੇ ਫਿਰ ਪਤਾ ਲਾਉਣੇ ਜਾਂ ਕੀ ਆਉਂਦਾ ਜਲੀਸ ਜਲੀਸ ਆਪ ਵੀ ਜਾਏ ਚਲ ਜਾ ਜਾ ਸੇ ਤੂੰ ਜਾ ਸੇ ਤੂੰ ਚੱਲ ਆਈ ਜਾ ਡਾਕਟਰ ਸਾਜਨ ਇਹ ਗੇਟੀ ਮਰੀਜ਼ ਪੰਚਾਈ ਹੋ ਰਿਹਾ ਦਾਸਾਂ ਤਾਂ ਬੇਨੇ ਆਜਾ ਤਾ ਬੋ ਅੱਥਾ ਬੋ ਮਾਰੀ ਕੋਈ ਔਕਾਤ ਨਹੀਂ ਡਾਕਟਰ ਸਾਹਿਬ ਬਰ ਅਸੀਂ ਕਮਰੇ ਦੀ ਬਾਹਰ ਕੱਢ ਛੋੜੇ ਹੈ ਅਸੀਂ ਡਾਕਟਰ ਸਾਹਿਬ ਨੂੰ ਕਮਰੇ ਦੀ ਬਾਹਰ ਕੱਢ ਛੋੜੇ ਤੂੰ ਆਪਣੇ ਆਹ ਹੁਣ ਮੈਂ ਅੱਖਾਂ ਦਾ ਆਪਰੇਸ਼ਨ ਕਰਾਤਾ ਹੈ ਹੈ ਆਹ ਮੈਂ ਅੱਖਾਂ ਦਾ ਆਪਰੇਸ਼ਨ ਕਰਾਤਾ ਹਾਂ ਉਹਨੇ ਆਪਰੇਸ਼ਨ ਬਿਲਕੁਲ ਮੁਫਤ ਨਹੀਂ ਵੈਸੇ ਤੂੰ ਕੀ ਕੋਈ ਪ੍ਰੋਬਲਮ ਹੈ ਅੱਖਾਂ ਦੀ ਅੱਖੋਂ ਸੇ ਪਾਣੀ ਆਤਾ ਹੈ ਇਹ ਚੈੱਕ ਕਰਾਉਣਾ ਕੋਈ ਇਹ ਪਤਾ ਹੈ ਇਤਨੇ ਬਾਰਿਸ਼ਾਂ ਕਿਸ ਵਜ੍ਹਾ ਨਾਲ ਹੋਣੀਆਂ ਪਈਆਂ ਇਸ ਵਜ੍ਹਾ ਨਾਲ ਹੋਣੀਆਂ ਪਈਆਂ ਨਾ ਅੱਖਾਂ 'ਚ ਪਾਣੀ ਬਹੁਤ ਜ਼ਿਆਦਾ ਆ ਹੋਰ ਸਟੇਸ਼ਨ ਸਿਹਤ ਬਹੁਤ ਗੜਬੜੀ ਕਿਆ ਹੋਇਆ ਉਹ ਕਹਿ ਨਾਲ ਬੇਟੇ ਦਾ ਕਿਆ ਖਵਾਸੋ ਹੈ ਕਿਆ ਖਵਾਸੋ ਦਮ ਪੁਖਤ ਦਮ ਪੁਖਤ ਨਹੀਂ ਹਾਂ ਬੱਕਰਾ ਕੋਈ ਖਾਸਾ ਬੱਕਰਾ ਹੀ ਦਮ ਪੁਖਤ ਕਰੀ ਉੱਠਾ ਨਾ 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 ਹਾਲੀ ਬੱਕਰਾ ਕਰਾਈ ਖਵਾਸੋ ਕਿਆ ਕਰਨੇ ਹੋ ਜੀ ਸਾਡੇ ਸਾਹਿਬ ਤੁਸਾਂ ਮਰੇ ਜਾਣ ਵੀ ਆਜ਼ਰੀ ਹਾਏ ਹਾਏ ਕਸਮ ਮੈਂ ਤੁਹਾਨੂੰ ਨਸਲੀ ਜਣੇ ਹੋ ਨਸਲੀ ਜਣੇ ਮਰੇ ਅਸਾਂ ਜਾਨ ਦੇਣੇ ਤਿਆਰ ਹੈ ਦਾਦੀ ਸਾਹਿਬ ਮਦਦ ਕਰਨੇ ਮਦਦ ਕਰਨੇ ਦੋ ਤਰੇ ਤਰੀਕੇ ਤੋਂ ਆਣੇ ਸੀ ਜੁਨਾ ਜੁਨਾ ਮੈਂ ਸਹੀ ਸੱਚੀ ਗੱਲ ਬਾਹਰ ਗੱਡੀ 'ਚ ਬੈਠਾ ਵਾ ਤੁਸੀਂ ਆਹ ਜਾਣਾ ਕਿ ਨਾਰਾਜ਼ਗੀ ਹੋ ਸੀ ਮੈਂ ਸਾ ਟਾਈਮ ਲੈ ਗਿਆ ਮੈਂ ਪਤਾ ਨਹੀਂ ਕਿਹਾ ਕਿਤਾ ਤਰੇ ਤਰੀਕੇ ਮੇਰੀ ਲਾੜਾ ਲਾਈ ਆ ਮੈਂ ਜੁਲਸਾਂ ਜੈਸੇ ਹੁਣ ਮੈਂ ਨਿਕਲ ਲਾਂਗਾ ਕਰੂੰ ਤਾਂ ਮੈਂ ਕਹਣਾ ਉਹ ਯਾਰਾ ਨਬੀਲ ਨਾ ਚਾਂ ਮੈਂ ਜਾਸਾਂ ਆ ਉਹ ਬੰਦਾ ਹੀ ਕਹੀਗਾ ਤਾਂ ਉਸ ਨਾਲ ਜਾਸਾਂ ਟੀ ਮੈਂ ਆਈ ਲਵ ਯੂ ਰਾਜਾ ਸਾਹਿਬ ਵੀ ਚੰਗੇ ਬੰਦੇ ਮੈਂ ਤੂੰ ਜਾ ਤੂੰ ਤਾਂ ਫਿਰ ਰਹਿੰਦਾ ਸਵਾ ਮੀਕ ਜੇ ਮਿਲੇ ਨਾ ਫਿਰ ਤਕੀਨ ਆ ਤੇ ਮੈਂ ਗੱਡੀ ਚੱਲੀ ਗੱਡੀ ਵਿੱਚ ਹੀ ਲਾਇਆ ਠੀਕ ਹੈ ਸਹੀ ਹੋ ਗਿਆ ਬਾਕੀ ਅਮਰੀਤ ਗਏ ਵੇ ਅੰਦਰ ਉਹ ਚੰਦ ਫਿਰ ਪਤਾ ਲੱਗ ਸੀ ਅਸੀਂ ਕਿਆ ਸੁਰਤ ਹਾਲ ਹੈ ਅਸਾਂ ਬਾਰ ਬਾਈ ਤੇ ਇੰਜੋਏ ਕਰਨੇ ਗਏ ਇਹ ਜਾਨ ਪਕਨੇ ਬਹੁਤ ਟਾਈਮ ਨਾਲ ਗੋਲੀ ਵੀ ਨਹੀਂ ਅਸਰ ਕਰਨੀ ਪਈ ਨਾ ਇੱਕ ਤਾਂ ਮੈਂ ਜਿਹੜੀਆਂ ਤੁਸੀਂ ਗੋਲੀਆਂ ਲਿਖੀ ਦਿੱਤੀਆਂ ਨੇ ਨਾ ਉਹ ਮੈਂ ਖਾਣ ਦਿੱਲੀ ਕੇ ਆਰਾਮ ਅੱਛੇ ਨਾ ਆਰਾਮ ਹੀ ਨਹੀਂ ਅੱਛਾ ਗਿਆ ਦਰਦ ਕੀ ਹੋਣਾ ਆ ਕੁਛ ਵਾਲਾ ਦਰਦ ਹੋਣਾ ਤੁਸੀਂ ਵੀ ਐਕਸਰੇ ਹੋਏ ਚੰਗੀ ਖਬਰ ਸੁਣਾਈ ਚੰਗਾ ਹੋਇਆ ਠੀਕ ਹੋ ਗਿਆ ਠੀਕ ਹੈ ਠੀਕ ਹੈ ਚਲੋ ਐਕਸਰੇ ਕਰਾਉਣੇ ਆ
ਐਕਸਰੇ ਕਰਾ ਸੋਇਆ ਆ ਜਾਓ ਆ ਜਾਓ ਉਹ ਐਕਸਰੇ ਰੂਮ ਆ ਚਲੋ ਆਈ ਜਾਓ ਐਕਸਰੇ ਰੂਮ ਉਹ ਪਾਰ ਆ ਅਸਲਾਮ ਵਾਲੇਕੁਮ ਪਾਪੇ ਕੈਸੇ ਹੋ ਠੀਕ ਹੋ ਸਹਿਸ਼ਤ ਕਸਮੇ ਪਾਪੇ ਰਾਣੀ ਮਿਹਰਬਾਨੀ ਪਾਪੇ ਰਾਣਾ ਨੰਬਰ ਸਾ ਦਾ ਉਹ ਨਾ ਸਾਂਗੇ ਦੇਈ ਰਿਹਾ ਥੈਂਕ ਯੂ ਸੋ ਮਚ ਜਜ਼ਾਕ ਅੱਲਾ ਪਾਪੇ ਰਾਣਾ ਨੰਬਰ ਸਾ ਜਿੰਦਗੀ ਨੰਬਰ ਲੋਕਾਂ ਨੇ ਖਾਣਾ ਰਿਹਾ ਨਾ ਨਾ ਇਹਨਾਂ ਆਪ ਦਿੱਤਾ ਇਹਨਾਂ ਨੂੰ ਖਲਦੇ ਸੇ ਤਾਈ ਉਹਦਾ ਆਨੇ ਸਾਰੀ ਜਾਇ ਤੁਸੀਂ ਜਾਓ ਠੀਕ ਆ ਥੈਂਕ ਯੂ ਸੋ ਮਚ ਤੇ ਪਾਈ ਉਹ ਤੱਕ ਨਹੀਂ ਬਜਣ ਨਹੀਂ ਮਾਸਟਰ ਰਾਣੀ ਬਜਣਾ ਹਾਂ ਇਹਦਾ ਮਾਸਟਰ ਰਾਣੀ ਬਜਾ ਤੋਂ ਬਾਰੇ ਜਿਆ ਸਿੱਧਾ ਗੱਲ ਹੋਈ ਨਾ ਜੁੱਤੀ ਲਾਇਆ ਇਸੇ ਨਹੀਂ ਹੈ ਨਾ ਬਸ ਚਲੋ ਜੀ ਆ ਗਿਆ ਐਕਸਰੇ ਰੂਮ ਐ ਦਾ ਮਸ਼ੀਨ ਇਹ ਲਈ ਬਾਕੀ ਸਿਸਟਮ ਇਧਰ ਪਾਪੇ ਚ ਅੱਖ ਪੁੱਤ ਹੈ ਉਹ ਤੋਂ ਸੁਣ ਆਈ ਗਿਆ ਇੱਧਰ ਸਾਰਾ ਲਿਖਣਾ ਪਿਆ ਉੱਧਰ ਤੋਂ ਸੁਣ ਆਇਆ ਫਿਰ ਦਰਦ ਨੀ ਹੋਣਾ ਨਮਾਜ਼ ਸਭ ਲਾਣੇ ਉਸਕੀ ਉਹਨਾਂ ਏਸੀ ਪਲਾਹ ਛੋੜਿਆ ਚੈੱਕ ਕੀਤਾ ਉਹ ਆਣੇ ਕਿ ਇਸ ਤਰ੍ਹਾਂ ਦਾ ਦਰਦ ਉਸੀ ਹੋਣ ਮਤਲਬ ਦਰਦ ਹੋਣਾ ਨਹੀਂ ਸੀ ਹੋਣਾ ਨਹੀਂ ਸੀ ਠੀਕ ਹੋਣਾ ਚਾਹੀਦਾ ਨਾਲ ਹੁਣ ਕਿਹਾ ਨੇ ਫਿਰ ਕਿਆ ਯੂਜ਼ ਕਰੋਇਆ ਇਹ 15 ਦਿਨ ਦੀ ਦਵਾਈ ਦਿੱਤੀ ਨੇ ਨਾ ਦਵਾਈ ਇਸ ਤੋਂ ਬਾਅਦ ਹੁਣੇ ਪਾਣੇ ਵੀ ਦੱਸੇ ਇਸ ਪੇਸ਼ੈਂਟ ਕਿਆ ਸਿਸਟਮ ਹੈ ਠੀਕ ਹੈ ਉਹਨੂੰ ਮੈਂ ਕਿਹਾ ਜੋਗਰ ਲਓ ਬੂਟ ਲਾਜ਼ਮੀ ਚਲੋ ਬੂਟ ਵੀ ਜਾਣੇ ਚਾਹੀਦੇ ਨੇ ਆ ਹੈ ਇਹ ਵੀ ਜੁੱਤੀਆਂ ਠੀਕ ਹੈ ਲੇਕਿਨ ਜੋਗਰ ਕਹਿੰਦੇ ਲਾਜ਼ਮੀ ਇਹ ਉਸ ਤੋਂ ਬਾਅਦ ਜਾਂ ਜੋਗਰ ਸੀ ਇਹ ਇਹ ਚੀਜ਼ ਨਹੀਂ ਜੋਗਰ ਸੁਣਾਓ ਜਿੰਦਾ ਜਿਹੜਾ ਨਾ ਅੰਦਰ ਦਬਿਆ ਸੀ ਤੇਰਾ ਜਵਾਬ ਚਲੋ ਫਿਰ ਆ ਜਾਣੇ ਪਰ ਉਹ ਲਾਣੇ ਪੈ ਗਏ ਨਾ ਫਿਰ ਇਹ ਬੰਦਾ ਹੁਣ ਅੰਦਰ ਨਾ ਦਿਸਾ ਠੀਕ ਹੈ ਅੱਲਾ ਚੱਲ ਤੂੰ ਗੱਡੀ ਚ ਬਹੁਤ ਆਸਾਂ ਆਏ ਦੋ ਮਿੰਟਾਂ ਚ ਆਏ ਤੂੰ ਆਰਡਰ ਦੇ ਤੂੰ ਹੋਟਲ ਪਰ ਜੁਲ ਤੁਹਾਡਾ ਕੀ ਕੰਮ ਆ ਤੂੰ ਕੀ ਰੋਟੀ ਖਵਾ ਲੈ ਵਾਸਤੇ ਰੋਟੀ ਖਵਾ ਲੈ ਵਾਸਤੇ ਉਲਟਾ ਰੋਟੀ ਵੀ ਸਾਨੂੰ ਖਾਣੀ ਨਹੀਂ ਦੱਸ ਪਲੇਟਾਂ ਸਤ ਹੋ ਗਈਆਂ ਖਵਾਲਣੇ ਵਾਸਤੇ ਆਉਂਦਾ ਆ ਮੈਂ ਗੱਲ ਆਹੀ ਚਲੋ ਚਲੋ ਚੁੱਲੇ ਆਉਣ ਭਰਾ ਹਾਂ ਦਿਲੂ ਕਦਰ ਕਰਦੇ ਆ
ਚੱਲ ਚੁੱਕੇ ਰੋਟੀ ਖਾ ਸਕਦਾ ਮੈਂ ਮਾਸ਼ਾ ਜੀ ਹੈ ਮੈਂ ਕਿਹਾ ਮਨਸੂਰ ਜੱਟਾ ਦੇ ਭੇਜੀ ਹੋਈ ਨੇ ਦੀਦੀ ਸਾਰਿਆਂ ਨੇ ਬਿਲ ਤੇ ਭੇਜੀ ਹੋਏ ਮਾੜੀ ਵਾਲੀ ਕਿਹਾ ਕਿਹਨੇ ਨੇ ਭੇਜੀ ਹੁੰਦਾ ਤੁਹਾਡੇ ਟਰੱਕ ਚਲਾ ਪੈਣਾ ਤੁਹਾਡੇ ਪਾਸ ਹੈ ਮੈਂ ਕਿਹਾ ਤੁਹਾਡੇ ਲਈ ਇੱਦੀ ਪਰ ਤੁਹਾਡੇ ਤੇ ਡਬਲ ਦਣਾ ਏਸੀ ਹੈ ਡਬਲ ਏਸੀ ਹੈ ਡਬਲ ਮੈਂ ਜੀ ਠੀਕ ਹੈ ਤੁਹਾਨੂੰ ਖੁਸ਼ੀ ਦੀ ਖਬਰ ਹੈ ਨਾ ਬਹੁਤ ਜ਼ਿਆਦਾ ਚਲੋ ਬਾਕੀ ਚੁੱਲੇ ਜੀ ਕੋਈ ਰੋਟੀ ਨਾ ਕਰਨੇ ਆ ਤੁਸੀਂ ਚਲੋ ਸਾਡੀ ਭੁੱਖ ਲੱਗੀ ਵੀ ਜਲਦੀ ਕਰੋ ਨਾਸ਼ਤਾ ਵੀ ਬਣ ਗਿਆ 10 ਵੇਲੇ ਨੂੰ ਬਟਵਾ ਕਰ ਛੋੜੀ ਆ ਮੈਂ ਬਿਲ ਸਾਹਿਬ ਮੈਂ ਵੀ ਛੋੜੀ ਆ ਮੈਂ ਲਗਾਤਾਰ ਮੋੜੇ ਪੈਣਾ ਪਰੋ ਤੱਕੋ ਕੱਢੋ ਇਹ ਕਿਤਨੀਆਂ ਬੜੀਆਂ ਭੇਡਾਂ ਮਾਸ਼ਾਅੱਲਾ ਜ਼ਬਰਦਸਤ ਕਿਸਮ ਦੀ ਇਹ ਹੈ ਜੀ ਸਾਊਦੀਆ 'ਚ ਅਸਾਂ ਤੱਕੀਆਂ ਨੇ ਇਸੇ ਤਰੀਕੇ ਨਾਲ ਇਤਨੀ ਭੇਡ ਹੈ ਨਾ ਕੋਈ ਹਿਸਾਬ ਨਹੀਂ ਇਹ ਭਾਈ ਜਿਹੜੇ ਨਾਲ ਬਿਸਤਰੇ ਵੀ ਨਾ ਰੱਖੇ ਉਹਨੇ ਹਰ 'ਚ ਅੱਗੇ ਕਿਹਾ ਬੰਦਾ ਟੁਰਨਾ ਜਾਣਾ ਪਿੱਛਾ ਹੀ ਲੱਗੀ ਖੰਨਾ ਪਿਆ ਇਹ ਕੁਰਬਾਨੀ ਵਾਸਤੇ ਰੱਖੀ ਉਸ ਨੇ ਇਹ ਖਜੂਰਾਂ ਦੇ ਬੂਟੇ ਨੇ ਅਸਾਂ ਨਿਊ ਟਾਊਨ 'ਚ ਜਾਣੇ ਪਏ ਤੱਕੀਆਂ ਨੇ ਕੋਠੀਆਂ ਜ਼ਬਰਦਸਤ ਕਿਸਮ ਦੀਆਂ ਕੋਠੀਆਂ ਉਹ ਕਾਰ ਘੋੜਾ ਚੜਨਾ ਪਿਆ ਤਾਂ ਉਹ ਬੰਦੇ ਸ਼ੌਕ ਨਾਲ ਰੱਖਿਆ ਘੋੜਾ ਪਰ ਭੈਣਾਂ ਭਰਾ ਅਸਾਂ ਪਹੁੰਚ ਗਏ ਹਾਂ ਫਿਲਹਾਲ ਹੋਟਲ ਪਰ ਖਾਣਾ ਛਾਣਾ ਖਾਸਾਂ ਅਤੇ ਫਿਰ ਆਪਣੇ ਭੈਣਾਂ ਭਰਾ ਵੀ ਹੋਰ ਦੱਸਾਂ ਕਿਉਂਕਿ ਤਾਲੀ ਚੀਜ਼ ਤੋਂ ਫਾਰੁਕ ਹੋਈ ਗਈਆਂ ਹੁਣ ਕੰਮ ਕਾਜ ਵੀ ਤਾਂ ਨਾਲ ਲਿਆ ਜਾਣਾ ਖਾਣਾ ਪੀਣਾ ਵੀ ਤਾਂ ਨਾਲ ਲੈ ਜਾਣਾ ਇਹ ਤਾਂ ਖਾਣਾ ਪੀਣਾ ਅਸੀਂ ਅਤੇ ਹੋਟਲ ਨਾਲ ਅੰਦਰਾਂ ਵਿਊ ਸੀ ਚੱਕ ਰਹਾ ਸਾਂ ਬਾਹਰਾ ਚੱਕ ਰਹਾ ਸਾਂ ਇਨਸ਼ਾਅੱਲਾ ਬੜਾ ਜ਼ਬਰਦਸਤ ਕਿਸਮ ਕੋਟਲੀ ਅਸਲੀ ਅਸਲੀ ਇਸੇ ਤਰ੍ਹਾਂ ਹੋਣੀ ਇਹਨੇ ਬਹੁਤ ਸਾਰੇ ਰੰਗ ਹੋਣੇ ਇਹਨਾਂ ਮੱਛੀਆਂ ਨੇ ਦੇਖੋ ਕਿਤੇ ਕਿਤੇ ਰੰਗ ਰਹੀ ਇਹਨਾਂ ਮੱਛੀਆਂ ਨੇ ਕੀ ਹੈ ਇਹ ਇਹਨਾਂ ਨੇ ਖੁਰਾਕ ਹੈ ਵਿੱਚ ਜਿਹੜੀ ਤੇ ਅਸਲੀ ਘਰਾਂ ਵਿੱਚ ਮਾਸ਼ਾਅੱਲਾ ਹੋਟਲ ਹੈ ਜੀ ਜ਼ਬਰਦਸਤ ਕਿਸਮ ਦਾ ਹੋਟਲ ਠੀਕ ਆ ਪਹਿਲੀ ਦਫਾ ਜਿਸ ਆਏ ਸੀ ਉਹ ਕੋਈ ਸਰਕਾਰੀ ਹੋਟਲ ਮੈਨੂੰ ਸਭ ਜਿਆਦਾ ਨਹੀਂ ਪਸੰਦ ਆਇਆ ਸੀ ਬਿਲਕੁਲ ਸਹੀ ਸਿਸਟਮ ਬਣਾਇਆ ਵਾ ਮਾਸ਼ਾਅੱਲਾ ਨਿੱਕੀ ਜੀ ਫੈਮਿਲੀ ਆਰਾਮ ਨਾਲ ਬਹਿ ਸਕਦੀ ਆ ਖਾਣਾ ਜਿਹੜਾ ਨਬੀਲ ਤੇ ਉਸਨੇ ਦੋਸਤਾਂ ਆਰਡਰ ਕੀਤਾ ਮਾਸ਼ਾਅੱਲਾ ਸੋਹਣਾ ਖਾਣਾ ਆਈ ਗਿਆ ਰੋਟੀ ਵੀ ਆਈ ਗਈ ਸੋਹਣੀ ਸੋਹਣੀ ਮਾਸ਼ਾਅੱਲਾ ਜ਼ਬਰਦਸਤ ਬੱਚਾ ਹੋਏ ਸੋਹਣਾ ਆਰਡਰ ਕੀਤਾ ਤੁਸੀਂ ਮੈਂ ਆਰਡਰ ਕੀਤਾ ਨਵੀਨ ਦਾ ਬਰੋ ਕੀਤਾ ਨਵੀਨ ਦਾ ਬਰੋ ਆਲ ਵਾਲੇ ਚਿਪਸ ਕਿਤੇ ਦੋ ਬਿਸ਼ਕ ਹਾਲੇ ਸੇ ਆਲੂ ਅੱਛਾ ਆਰਡਰ ਤੁਸੀਂ ਕੀਤਾ ਮੈਂ ਤਾਂ ਨਵੀਨ ਚਲੋ ਜੀ ਅਸਾਂ ਫਿਰ ਮਹਿਮਾਨ ਆ ਤਰਾ ਅਸਾਂ ਤਰਾ ਫਿਰ ਮਹਿਮਾਨ ਹੋਇਆ ਨਾ ਸਾਡੇ ਆਰਡਰ ਕਰੋ 10:30 ਤੱਕ
ਹੋਇਆ ਜੀ ਨਹੀਂ ਤੁਸੀਂ ਸਾਡੇ ਮਹਿਮਾਨ ਮੈਂ ਤੁਹਾਨੂੰ ਬੇਲ ਸੋਹਣਾ ਮਹਿਮਾਨ ਸਾਂ ਫਿਰ ਮੈਂ ਚਲੋ ਅਸਾਂ ਵੀ ਸ਼ਰਮ ਸ਼ਰਮ ਕਰੀ ਖਾਣਾ ਚਾਹੀਦਾ ਇਤਨੀ ਮਰੂ ਡਾਕਟਰ ਨੀ ਚੈੱਕ ਕਰ ਤਾਂ ਕਰੀ ਸਕਣਾ ਬੰਦਾ ਹਾਂ ਚੈੱਕ ਕਰਸੀ ਨਾ ਖਾਣਾ ਚਲੋ ਖਾਣ ਨੀ ਚੈੱਕ ਖਾਣਾ ਨੀ ਚੈੱਕ ਕਰਨਾ ਜਦੋਂ ਮਾਸਟਰ ਕੋਲ ਗਏ ਸੀ ਨਾ ਹਫਤਾ ਪੂਰਾ ਖਾਧਾ ਕੁਝ ਸਾਡੇ ਕੋਲ ਅਸ਼ਨਾ ਦਾ ਦਾਣਾ ਤਾਂ ਹਾਲੀ ਭੁੱਖ ਲੱਗੀ ਵੀ ਇੱਕ ਮੰਗਾਈ ਕਿ ਤੁਹਾਨੂੰ ਖਾਣਾ ਨਾ ਅੱਛਾ ਉਹ ਫਿਰ ਇੱਕ ਹਫਤੇ ਨਹੀਂ ਉਹ ਫਿਰ ਇੱਕ ਹਫਤੇ ਨਹੀਂ ਕਸਰ ਕੱਢੀ ਸੀ ਨਾ ਹਾਂ ਹਫਤੇ ਨਹੀਂ ਅੱਜ ਕੋਟਲੀ ਯਾਦ ਆ ਸੱਤ ਬਣਾ ਵਿਆਹ ਸੱਤ ਬਣਾ ਵਿਆਹ ਸੱਤ ਬਣਾ ਯਾਦ ਆਈ ਆ ਮੀਂਹ ਨਹੀਂ ਯਾਦ ਆ ਯਾਰ ਯਾਦ